कुछ नहीं मैं फोन है जो कुछ नहीं चार चार प्लेटा भी खा लेना इस सब तो मैं उड्डे डब्बे तो एडा डब्बा बना लिया पॉलिस नहीं सॉरी डीजल ही लू हाँ जी भाभी की हाल चलो भी सारे बढ़िया होंगे तो हाई का नवा ब्लॉग लै गए तो ब्लॉग बस रेगूलर कर रहे हैं जिनी कोशिश होंगी उन्ना आप रेगूलर कर रहे हैं अज स्कॉर्पियो एना लैके निकले आए हैं क्यों क्योंकि एदिया दो तीन चीज़ा कराने वाली सगिया पिछले ब्लॉग से मैं माड़ा हिंट देता से ब्लॉग जो मतलब मैं खत्म पिछला ब्लॉग जो खत्म किया उदो ही मेरे तो काफ़ी कुछ दस्या गया तो आ हम नवा ब्लॉग है तो इस आप हम दस रहे हैं कि इनू अज लैके मैं निकल आया क्योंकि यदा जोड़ा कोटिंग का इशू आया हुआ ये पेंट का इशू आया हुआ सारी गड्डी एड्डी रफ हुई पई आ ब्लैक स्कॉर्पियो का अपना पेंट एड्डा सॉफ्ट है ना वो देख के रूह खुश होंगी है तो जिन्ना ये पेंट सॉफ्ट होना चाहिए आ क्योंकि कंपनी वालों सॉफ्ट दिता गया बट पता नहीं की उन्होंने कैमिकल यूज़ किया की नहीं किया कुछ नहीं पता जिदे करके पेंट हार्ड हो गया सारी गड्डी का तो स्कॉर्पियो जी अपनी ब्लैक है वह पेंट पिछों हार्ड आया तो सॉफ्ट हो गया सिर्फ वो अपने वधिया बंदे की कोटिंग सारी चीज़ा करके कोशिश मेरी यह रहेगी कि जे मैं एजेंसी च पैसे दते हैं तो मैं इन्हों तो 110% काम कराव जे नहीं करा पाया तो फिर मैं उ बंद काम देना पैना है बट मेरे फिर इन रिव्यूज होंगे है ना कंपनी के कि यार बस ठग रहे हैं या की कर रहे हैं की नहीं पता नहीं मैंने पिछली बारी तक पता नहीं की सगा तो एक महीने मैं कोटिंग रही थी गड्डी तो गड्डी तो कोटिंग उड़ गई पता नहीं की चक्कर सगा कि उन्होंने सिरम अप्लाई किया कि नहीं कुछ नहीं पता अज मैं चला उन्होंने यही गल कर चला कि भी गड्डी मेरी दा हाल देखो तो जिदन की भी मैं अपॉइंटमेंट देनी आ सोच समझ के दौ नहीं तो मैं ता बस कर देना फिर हल कोई ना कोई है ना ठीक है पहली बार मैं नहीं पता ही कोटिंग बारे ज कुछ भी है ना हूँ मैं पता है तो जे मेरी गड्डी का काम खराब किया तो यही तो पैसे मैं जब मैं पैसे दते फिर मैं कि किसी ना है ना है ना आप काम लेना है नहीं तो आप जे नहीं कर पाए फिर मैं उन्होंने तो कहूँगा कि मैंने मेरे पैसे वापस करवाने जे तुहाडे तो नहीं गल बनती करूँगा कुछ तो करूँगा अज चार पाँच काम है फिलहाल आप जा रहे हैं मंडी मंडी की काम जा रहे हैं जेडे तो हूँ आप रेगूलर भरा देखते हैं उन्होंने पता सगा कि अपने ढाई तीन खेत रेंदे से जिन्हें च बासमती आप बीजी सी तो पराली मतलब अपन चाहिए सी तो करके वो मतलब कट के साइड पर रखी सी तो वह हूँ झाड़ी है तो उच्चों बासमती अपनी निकल आई है तो अपने जोड़े दो चार मंडिया से कंटैक्ट आप हम बासमती तो MSP नहीं होंगी इस करके वह रेट लगा चले हाँ जे रेट जी मंडी वधिया लगता उत्थे आप बेच आवेंगे सेल कर आवेंगे तो हूँ फिलहाल मैं सैंपल लैके जा रहा हाँ मंडी च तो देखते हैं कि मंडी हूँ पहला कपूरथले जा रहा फिर मैं जाऊँगा जलंधर जलंधर मंडी जाके तो नाले आप एजेंसी कीड़ा कटियावे क्योंकि जेडे मक्कड़ मोटर वाले उन्होंने तो चलो अपने कनैक्शन वधिया आ वो अपने टाइम टूम जो उन्होंने मैं उन्होंने कोटिंग जे मैं कराई होंगी तो मैं इदा होना ही कि जे मैं उन्होंने कल का कहना उन्होंने मेरे कल ही कर देनी सी कोटिंग बट राघा मोटर्स तो मैं गड्डी ली सी क्योंकि अगे भी मैं कहना उन्हें डीलरशिप एक नंबर आ बट उन्होंने सर्विस बहुत माड़ी आ जो कि मैं उन्होंने पहला भी कह हटिया मक्कड़ मोटर की डीलरशिप निकम्मी आ बट उन्होंने सर्विस गुड आ सो कॉन्सीक्वेंस ही दोनों एजेंसी है तो चलो देखते हैं हूँ अजो उन्होंने अपना राघा वाले ना की हों मतलब कि अपनी उन्होंने गलबात होंगी सारे दसेंगे पता नहीं जा भी पाना कि नहीं जा पाना क्योंकि अच्छ बहुत काम आ जिम में तो हले मैं साइड रख रहा हाँ क्योंकि पहला दो जाना मैं एजेंसियां मंडियां उस तो बाद जाना मैं एजेंसी जिहड़ा पक्का काम करना आ फिर जिम भी आ फिर अपने एक भरा का बर्थडे भी आ सो होर एक दो काम आ पता नहीं वो अज होंगे कि नहीं होंगे हले दिमाग च आने भी की करना की नहीं करना हले बस घरों निकल आए हैं फुरती नाल तो चलो देखते हैं हम किन्ने काम होंगे किन्ने नहीं फिलहाल आप कपूरथले पहुँच गए हम इतों मंडी वाल जा रहे हैं हाँ जी बाबा जी पहुँच गए आप मंडी कपूरथले वाली चलो लो बाबा जी इतों का लवा लिया रेट तो हम बापू पुछते हैं बापू कहता है इतों इतों ना ना वेट एरिए जिदा आप कपूरथले हाँ उधरले एरिए रही साइड उधरले पासे कहते भी ज़्यादा रेट है इतने बाकी बापू ने दसिया नहीं भी कि ज़्यादा आ हूँ पूछ लें आप हूँ चले जिंदर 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 चलो करिए कॉल पप्पू जी हेलो हेलो मैं क्या 3200 लाया इन्हने कहता 10-15 उत्ते थले किदा लक्की ने 3200 लाया कहता 10-15 उत्ते थले हो सकते उत्ते ही मतलब अच्छा हाँ उत्ते कितना लगा यार ये उत्ते कितने नु बैग दी पता नहीं वो मामे तेरे को पूछना पड़ेगा
ਮੈਂ ਜਲੰਧਰ ਜਾਣਾ ਹੁਣ ਉਹਨੂੰ ਦਿਖਾਇਆ ਪਹਿਲਾਂ ਜਲੰਧਰ ਜਾਣਾ ਇੱਥੋਂ ਜਾ ਕੇ ਰਈਏ ਚੱਲ ਜਾਣਾ ਅੱਛਾ ਰਈਏ ਵੀ ਦਿਖਾ ਕੇ ਆਉਣਾ ਆ ਹੈ ਰਈਏ ਰਈਏ ਵੀ ਦਿਖਾ ਕੇ ਆਉਣਾ ਅੱਜ ਹੀ ਉਹ ਕਹਿੰਦਾ ਸਿੰਪਲ ਦਿਖਾ ਲੈਣੇ ਆਪਾਂ ਠੀਕ ਠੀਕ ਚਲੋ ਹੁਣ ਆਪਾਂ ਲਾਉਣ ਲੱਗੇ ਜਲੰਧਰ ਮੰਡੀ ਉੱਥੇ ਵੀ ਫੋਨ ਲਾ ਕੇ ਪੁੱਛ ਲਏ ਹੈਗੇ ਵੀ ਆ ਕਿ ਨਹੀਂ ਕੀ ਹਿਸਾਬ ਕਿਤਾਬ ਆ ਬਾਬਾ ਇੰਸ਼ੋਰੈਂਸ ਤਾਂ ਆਪਾਂ ਕਰਾ ਲਈ ਸੀ ਪਰ ਮੈਨੂੰ ਇੱਕ ਚੀਜ਼ ਹੋਰ ਯਾਦ ਆਈ ਕਿ ਆਪਾਂ ਨੂੰ ਤਾਂ ਪੋਲਿਊਸ਼ਨ ਵੀ ਚਾਹੀਦਾ ਹੁਣ ਸਾਲ ਹੋ ਗਿਆ ਸਾਲ ਤੱਕ ਫ੍ਰੀ ਹੁੰਦਾ ਨਾ ਆਪਾਂ ਨੂੰ ਅਤੇ ਮੈਨੂੰ ਚੇਤਾ ਆ ਗਿਆ ਮੈਂ ਕਿਹਾ ਚਲੋ ਪੋਲਿਊਸ਼ਨ ਤਾਂ ਕਰਾਈਏ ਪਤਾ ਨਹੀਂ ਹੁੰਦਾ ਨਾ ਵੀ ਗੱਡੀ ਕਿੱਥੇ ਲੈ ਕੇ ਜਾਣੀ ਕਿੱਥੇ ਨਹੀਂ ਚਲੋ ਹੁਣ ਪੋਲਿਊਸ਼ਨ ਕਰਾਉਣ ਆ ਗਿਆ ਆਪਾਂ ਪੋਲਿਊਸ਼ਨ ਕਰਾ ਲਈਏ ਫਿਰ ਮੰਡੀਆਂ ਨੂੰ ਚੱਲਦੇ ਹਾਂ ਰਾਹ 'ਚ ਆਉਂਦੀ ਇਹ ਅਤੇ ਮੈਂ ਕਿਹਾ ਹੁਣ ਹੈਗਾ ਵੀ ਔਨਲਾਈਨ ਆ ਐਵੇਂ ਫੜ ਲਓ ਕੱਟੇ ਜਾਓ ਦੋ ਬਾਬੀ ਆਲ ਡਨ ਹੁਣ ਹਲੇ ਆਪਣੀ ਕਾਲੀ ਨੂੰ ਤਾਂ ਹਲੇ ਸਾਲ ਹੋਣ ਨੂੰ ਪਿਆ ਆ ਉਹਦਾ ਤੀਜੇ ਮਹੀਨੇ ਸਾਲ ਹੋਣਾ ਆ ਸੋ ਇੱਕ ਸਾਲ ਤੱਕ ਹੈ ਨਾ ਸਹੀ ਹੈ ਨਾ ਇਨਫੋਰਮੇਸ਼ਨ ਵੈਸੇ ਕਿ ਇੱਕ ਸਾਲ ਤੱਕ ਆਪਾਂ ਨੂੰ ਲੋੜ ਨਹੀਂ ਹੁੰਦੀ ਬਾਕੀ ਤੁਸੀਂ ਕਰੈਕਟ ਕਰ ਦਿਓ ਜੇ ਮੈਂ ਗਲਤ ਹਾਂ ਕਿਤੇ ਆਹ ਵਾਲਾ ਪੋਲਿਊਸ਼ਨ ਕੱਢ ਕੇ ਅਤੇ ਕਾਪੀ 'ਚ ਪਾ ਲਈਏ ਇੱਕ ਪਾਸੇ ਜਿਹੜਾ ਆਹ ਦੇਖੋ ਹੁਣ ਤੁਹਾਨੂੰ ਦਿਖਾਉਣਾ ਮੇਰੇ ਕੋਲ ਆਹ ਆ ਇਹਨਾਂ ਦਾ ਕੋਟਿੰਗ ਦਾ ਕਾਰਡ ਜੀ ਆ ਆਹ ਬਹੁਤ ਵਧੀਆ ਬ੍ਰਾਂਡ ਆ ਇਹਦਾ ਹੀ ਸੀਰਮ ਲਾਇਆ ਸੀ ਉਦੋਂ ਪਤਾ ਨਹੀਂ ਯਾਰ ਕੀ ਚੱਕਰ ਪਿਆ ਆਹ ਦੇਖੋ ਲਿਖਿਆ ਹੋਇਆ ਆ ਵੀ ਕਿੰਨੇ ਤੋਂ ਕਿੰਨੇ ਤੱਕ ਆ ਇਹ ਵਾਲੇ ਜਿੱਦਾਂ ਲਟਰਮ ਪਟਰਮ ਇੱਧਰਲੇ ਪਾਸੇ ਜਿਹੜੇ ਜ਼ਰੂਰੀ ਆ ਉਹ ਇੱਧਰਲੇ ਪਾਸੇ ਜਿੱਦਾਂ ਇੰਸ਼ੋਰੈਂਸ ਹੋ ਗਈ ਪੋਲਿਊਸ਼ਨ ਹੋ ਗਿਆ ਅਤੇ ਆਰਸੀ ਹੋ ਗਈ ਉਹ ਇੱਧਰਲੇ ਪਾਸੇ ਅਤੇ ਬਾਕੀ ਲਟਰਮ ਪਟਰਮ ਪੇਪਰ ਘੜੇ 'ਚ ਪਿਆ ਮੇਰਾ ਪਤਾ ਨਹੀਂ ਯਾਰ ਆਈ ਡੋਂਟ ਨੋ ਕੱਢਦੇ ਹਾਂ ਕੋਈ ਨਹੀਂ ਚਲੋ ਚੱਲੀਏ ਹੁਣ ਮੰਡੀ ਦੇ ਲਾਗੇ ਸੀ ਆਪਾਂ ਐਂ ਮੈਂ ਕਿਹਾ ਚਲੋ ਕੰਮ ਜਿੰਨਾ ਹੁੰਦਾ ਵਧੀਆ ਹੀ ਆ ਦੈਟਸ ਇਟ ਗੋ ਲਓ ਬਾਬਾ ਜੀ ਆਪਾਂ ਪਹੁੰਚ ਗਏ ਹੁਣ ਜਲੰਧਰ ਮੰਡੀ ਅੱਜ ਤੁਹਾਨੂੰ ਮੰਡੀ ਦਿਖਾਈ ਜਾਣੀ ਆ ਸ਼ਾਇਦ ਹੁਣ ਰਹੀਏ ਮੰਡੀ ਵੀ ਜਾਣਾ ਪਵੇ ਦੇਖਦੇ ਹਾਂ ਬਾਕੀ ਹੁਣ ਪਹੁੰਚ ਗਏ ਹਾਂ ਆਪਾਂ ਦੇਖਦੇ ਹਾਂ ਪਹਿਲਾਂ ਥੱਲੇ ਫੋਨ ਹੀ ਨਹੀਂ ਲੱਗਣ ਡਿਆ ਜੀ ਕਿਸੇ ਦਾ ਵੀ ਕੌਣ ਕੌਣ ਹੈ ਅਤੇ ਕੌਣ ਕੌਣ ਨਹੀਂ ਹੈ ਹੁਣ ਤਾਂ ਇੱਕ ਗੱਡੀ ਤਾਂ ਚੱਲ ਸ਼ੁਕਰ ਆ ਖੜ੍ਹੀ ਆ ਬਾਕੀ ਦੇਖਦੇ ਹਾਂ ਦੂਜੇ ਪਾਸੇ ਖੜ੍ਹੀ ਕਰ ਲਈਏ ਪਹੁੰਚ ਗਏ ਆਪਾਂ ਦੁਕਾਨ 'ਤੇ ਤਾਂ ਪਹੁੰਚ ਗਏ ਹਾਂ ਲਓ ਬਾਬੇ ਆਪਾਂ ਨੂੰ ਜਲੰਧਰੋਂ ਰੇਟ ਗੁੱਡ ਮਿਲ ਗਿਆ ਮਤਲਬ ਸੋ ਮੈਂ ਰਈਏ ਫੋਨ ਕੀਤਾ ਉੱਥੇ ਉਨਾ ਰੇਟ ਹੈ ਨਹੀਂ ਜਿੰਨਾ ਆਪਾਂ ਨੂੰ ਜਲੰਧਰੋਂ ਹਾਂ ਹੋ ਗਈ ਆ ਸੋ ਇੱਥੇ ਹੀ ਦੇਣ ਦਾ ਸੋਚਿਆ ਇੱਥੇ ਹਲੇ ਬੋਲੀ ਹੋ ਰਹੀ ਆ ਸੋ ਜਿੱਥੇ ਬੋਲੀ ਹੁੰਦੀ ਹੋਵੇ ਉੱਥੇ ਥੋੜ੍ਹਾ ਰੇਟ ਵੱਧ ਹੋ ਹੀ ਜਾਂਦਾ ਆ ਤੁਹਾਨੂੰ ਪਤਾ ਹੀ ਆ ਅਤੇ ਬਾਕੀ ਹੁਣ ਰਈਏ ਜਾਣਾ ਕੈਂਸਲ ਹੋ ਗਿਆ ਪਹਿਲਾਂ ਸੋਚਿਆ ਸੀਗਾ ਕਿ ਜਾਊਂਗਾ ਡੈਡੀ ਕਹਿੰਦਾ ਜਾ ਆ ਪਰ ਫਿਰ ਡੈਡੀ ਨੇ ਜੋ ਰੇਟ ਦਾ ਪੁੱਛਿਆ ਕਹਿੰਦਾ ਯਾਰ ਆਪਾਂ ਨੂੰ ਜਾਣ ਦਾ ਤਾਂ ਫਾਇਦਾ ਉੱਥੇ ਕੋਈ ਹੈ ਨਹੀਂ ਹਨਾ ਵੀ ਕੀ ਕਰਨ ਜਾਣਾ ਮੈਂ ਕਿਹਾ ਗੱਲ ਵੀ ਸਹੀ ਆ ਫਿਰ ਐਵੇਂ ਉੱਥੇ ਤੇਲ ਫੂਕ 'ਤੇ ਜਾਣਾ ਨਾ ਕੋਈ ਉੱਥੇ ਲਟਰਮ ਪੈਟਰਮ ਕੋਈ ਫਾਇਦਾ ਨਹੀਂ ਕੋਈ ਨੁਕਸਾਨ ਨਹੀਂ ਹੈ ਨਾ ਮਤਲਬ ਜੇ ਉੱਥੇ ਕੀ ਗੱਲ ਆ ਫਿਰ ਇੰਨੀ ਦੂਰ ਕੀ ਕਰਨ ਜਾਣਾ ਸੋ ਕੈਂਸਲ ਹੁਣ ਆਪਾਂ ਚੱਲੇ ਹਾਂ ਜਲੰਧਰ ਜੋ ਕਿ ਪਿਛਲੇ ਵਲੋਗ 'ਚ ਮੈਂ ਕਿਹਾ ਸੀਗਾ ਕਿ ਕੱਲ੍ਹ ਨੂੰ ਆਪਾਂ ਅੱਜ ਹੈਗਾ ਬਲੈਕ ਫਰਾਈਡੇ ਸੇਲ ਚੱਲ ਰਹੀ ਹੈ ਇੱਕ ਵਾਰੀ ਮੈਂ ਕਿਹਾ ਗੇੜਾ ਕੱਢ ਲਈਏ ਕਿ 80% ਸੇਲ ਔਨਲਾਈਨ ਚੱਲ ਰਹੀ ਹੈ ਮੈਂ ਪਿਛਲੇ ਵਲੋਗ ਦਿਖਾਇਆ ਸੀਗਾ ਔਨਲਾਈਨ ਐਡੀਡਾਸ ਨੇ 80% ਸੇਲ ਲਾਈ ਹੋਈ ਹੈ 80% ਸੇਲ ਲਾਈ ਹੈ ਬਟ ਉਹ ਚੈੱਕਆਊਟ ਹੀ ਨਹੀਂ ਹੋ ਰਿਹਾ ਮੈਨੂੰ ਆਲਮੋਸਟ 80% ਦੇ ਮੈਂ ਕਾਫੀ ਆਰਟੀਕਲ ਹਨ ਮਤਲਬ ਪਤਾ ਕਿ ਔਨਲਾਈਨ ਬੈਠੇ ਹੁੰਦੇ ਆ ਸਾਰੇ ਜਣੇ ਅਤੇ ਸਾਰੇ ਜਣੇ ਕੀ ਕਰਦੇ ਆ ਉੱਥੋਂ ਫਟਾਫਟ ਚੱਕ ਲੈਂਦੇ ਆ ਅਤੇ ਮੈਂ 2 ਘੰਟੇ ਲੱਗ ਗਿਆ ਨਾ 6 ਆਰਟੀਕਲ ਪਿੱਕ ਕੀਤੇ ਜਿਹੜੇ ਬਹੁਤ ਘੈਂਟ ਲੱਗੇ ਮੈਨੂੰ ਚੱਕ ਕੇ ਅਤੇ ਮੈਂ ਉਹ ਪਾਏ ਉੱਥੇ ਅਤੇ ਜਦੋਂ ਮੈਂ ਚੈੱਕਆਊਟ ਕਰਨ ਲੱਗਾ ਤਾਂ ਚੈੱਕਆਊਟ ਹੋ ਗਈ ਨਾ ਉੱਥੇ ਕੋਈ ਉਹ ਕੂਪਨ ਕੋਡ ਮੰਗ ਰਿਹਾ ਅਤੇ 80% ਔਫ ਤਾਂ ਆਟੋਮੈਟਿਕਲੀ ਹੋ ਰਹੀ ਸੀਗੀ ਬਟ ਪਤਾ ਨਹੀਂ ਉੱਥੇ ਕੋਈ ਪ੍ਰੋਮੋ ਕੋਡ ਮੰਗੀ ਜਾਣ ਡਿਆ ਸੀਗਾ ਉਹਦੇ ਕਰਕੇ ਚੈੱਕਆਊਟ ਆਪਸ਼ਨ ਆ ਹੀ ਨਹੀਂ ਰਿਹਾ ਸੀਗਾ ਸੋ ਬਹੁਤ ਫੈਡਅਪ ਹੋਇਆ ਕੱਲ੍ਹ ਫਿਰ ਮੈਂ ਐਡੀਡਾਸ ਕਪੂਰਥਲੇ ਵਾਲੇ ਗਿਆ ਸੀਗਾ ਜਿਹਨੇ ਪਿਛਲਾ ਵਲੋਗ ਦੇਖਿਆ ਉਹਨਾਂ ਨੂੰ ਤਾਂ ਪਤਾ ਹੋਊਗਾ ਬਟ ਉਹਨਾਂ ਨੂੰ ਵੀ ਕੁਛ ਨਹੀਂ ਪਤਾ ਸੀਗਾ ਵੀ ਕਿਉਂ ਹੋ ਰਿਹਾ ਕਿਉਂ ਨਹੀਂ ਹੋ ਰਿਹਾ ਸੋ ਮੇਰੇ 2 ਘੰਟੇ ਖਰਾਬ ਹੋ ਗਏ ਕੱਲ੍ਹ ਬਹੁਤ ਦੁੱਖ ਲੱਗਾ ਮੈਨੂੰ ਅਤੇ ਫਿਰ ਮੈਂ ਕਿਹਾ ਅੱਜ ਹੁਣ ਜਿਹੜੇ ਮੈਂ ਆਰਟੀਕਲ ਪਿੱਕ ਕੀਤੇ ਉਹ ਵੀ ਸ਼ੋਰਟ ਲਿਸਟਡ ਹੋ ਚੁੱਕੇ ਆ ਹੁਣ ਮੈਂ ਦੇਖਦਾ ਹਾਂ ਜੇ ਇੱਥੇ ਮਤਲਬ ਇਹਨਾਂ ਨੂੰ ਕੁਛ ਪਤਾ ਹੋਊਗਾ ਤਾਂ ਠੀਕ ਆ ਵੈਲ ਐਂਡ ਗੁੱਡ ਆ ਨਹੀਂ ਤਾਂ ਨਾ ਸੀ ਜਿਹੜਾ ਬੰਦਾ ਕਿਸੇ ਨੂੰ ਗਾਲਾਂ ਕੱਢਦਾ ਬਹੁਤ ਘੇਟ ਗੱਲਾਂ ਹੁੰਦੀਆਂ ਬਾਈ ਦੀਆਂ ਤੇ ਬਾਕੀ ਜਲੰਧਰ ਅੱਜ ਪਤਾ ਨਹੀਂ ਇੰਨੇ ਜਾਮ ਕਿਉਂ ਲੱਗੇ ਹੋਏ ਆ ਹਲੇ ਤੱਕ ਮੈਨੂੰ ਸਮਝ ਨਹੀਂ ਲੱਗਾ ਸਾਰੇ ਪਾਸੇ ਅੱਜ ਜੋ ਦਾ ਬੜਿਆ ਜਾਮ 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 ਹੀ ਮਿਲ ਰਿਹਾ ਨਹੀਂ ਤਾਂ ਦੁਪਹਿਰੇ ਕਦੇ ਉਹ ਜਾਮ ਆਹ ਚੌਂਕ ਵਿਹਲੇ ਚੌਂਕ ਆ ਜਮਾਂ ਵਿਹਲੇ ਚੌਂਕ ਆ ਲਾਸਕਾ ਚੌਂਕ ਆ ਜਿੱਥੇ ਕਦੇ ਮੈਂ ਅੱਜ ਤੱਕ ਜਾਮ ਲੱਗਾ ਹੀ ਨਹੀਂ ਦੇਖਿਆ ਤੇ ਉੱਥੇ ਵੀ ਲੱਗਾ ਹੋਇਆ ਅੱਜ ਸਭ ਤੋਂ ਬੈਸਟ ਫੂਡ ਵਿੰਟਰਸ ਦਾ ਆ ਗਈਆਂ ਰੇੜੀਆਂ ਜਲੰਧਰ ਮੈਂ ਬਹੁਤ ਟਾਈਮ ਬਾਅਦ ਆਇਆ ਨਹੀਂ ਤਾਂ ਮੈਂ ਰੈਗੂਲਰ ਇਹ ਰੇੜੀ ਤੋਂ ਖਾਂਦਾ ਮੈਨੂੰ ਆਲਮੋਸਟ 7-8 ਸਾਲ ਹੋ ਚੱਲੇ ਇੱਥੋਂ ਹੀ ਖਾਂਦੇ ਇੱਕੋ ਬੰਦੇ ਤੋਂ ਖਾਂਦੇ ਖਾਂਦੇ ਅਤੇ 7-8 ਸਾਲ ਜੇ ਮੈਂ ਜਿਮ ਇੱਥੇ ਕਰਦਾ ਮੈਂ ਤਾਂ ਮੈਂ ਰੋਜ਼ ਆ ਖਾਂਦਾ ਰੋਜ਼ 2-2, 3-3, 4-4 ਪਲੇਟਾਂ ਵੀ ਖਾ ਲੈਂਦਾ ਇਹ ਸਭ ਤੋਂ ਬੈਸਟ ਫੂਡ ਆ ਵਿੰਟਰਸ ਦਾ ਸਭ ਤੋਂ ਬੈਸਟ ਹਰੇਕ ਪਾਸੇ ਆਪਾਂ ਨੂੰ ਫਾਇਦਾ ਦਿੰਦਾ ਆ ਫੈਟ ਬਰਨ ਕਰਨ ਨੂੰ ਫੈਟ ਆਪਣੇ ਦੂਜਾ ਮਸਲ ਗੇਨ ਕਰਨ ਲਈ ਜਾਂ
ਬਹੁਤ ਫਾਇਦੇ ਆ ਇਹਦੇ ਯਾਰ, ਬਹੁਤ ਫਾਇਦੇ, ਮਤਲਬ ਐਂਡ ਚੀਜ਼ ਆ। ਕੈਂਟ ਕੰਪਲੈਕਸ ਕਾਰਬਸ, ਕੋਸ਼ਿਸ਼ ਹੁੰਦੀ ਹੈ ਮੇਰੀ ਕਿ ਰੋਜ਼ ਮੈਂ ਦੋ ਤਿੰਨ ਪਲੇਟਾਂ ਦਿਖਾਵਾਂ, ਬਹੁਤ ਸਵਾਦ ਬਣਾਉਂਦਾ ਵੀ ਬਾਈ, ਬਹੁਤ ਸਵਾਦ ਗਰਮ ਗਰਮ, ਐਂ ਮੂੰਹ 'ਚ ਖੁਰਦੀ ਜਾਂਦੀ। ਚਲੋ ਹੁਣ ਖਾ ਕੇ ਸਟੋਰਾਂ 'ਤੇ ਚੱਲਦੇ ਹਾਂ ਅਤੇ ਫਿਰ ਗੱਡੀ ਲੈ ਕੇ ਏਜੰਸੀ ਚੱਲਦੇ ਹਾਂ, ਫਿਰ ਦੇਖਦੇ ਹਾਂ ਟਾਈਮ ਕਿੱਦਾਂ ਲੱਗਦਾ ਅੱਜ ਜਿੰਮ ਦਾ, ਦੇਖਦੇ ਹਾਂ। ਲਓ ਬਾਬਾ ਗਰਮਾ ਗਰਮ ਹੋਏ ਹੋਏ ਹੋਏ, ਇਸ ਚੀਜ਼ ਦਾ ਸਵਾਦ ਹੀ ਹੈ ਨਹੀਂ। ਜਿੰਨੀ ਮਰਜ਼ੀ ਮਹਿੰਗੀ ਡਾਇਟ ਖਾ ਲਓ, ਇਸ ਚੀਜ਼ ਦਾ ਸਵਾਦ ਨਹੀਂ, ਸਵਾਦ ਵੀ ਹੈ ਨਹੀਂ ਅਤੇ ਇਹਦੇ ਜਿੰਨਾ ਮਤਲਬ ਫਾਇਦਾ ਵੀ ਹੈ ਨਹੀਂ ਕਿਸੇ ਚੀਜ਼ ਦਾ ਖਾਣ ਨਾਲ। ਕੁਛ ਨਹੀਂ ਮੈਂ ਪੋਣਾ ਇਹਦੇ ਉੱਤੇ, ਕੁਛ ਨਹੀਂ ਖਾ ਇਹਦੇ ਉੱਤੇ, ਐਂ ਇੱਦਾਂ ਹੀ ਸਵਾਦ ਲੱਗਦਾ ਮੈਨੂੰ ਕੰਮ ਘੈਂਟ। ਐਂਡ ਚੀਜ਼ ਐਂਡ, ਜਿੱਦਾਂ ਮੈਂ ਪਲੇਟ ਖਾਇਆ ਨਹੀਂ, ਇੱਕ ਪਲੇਟ ਹੋਰ ਖਾ ਲਈ ਮੈਂ ਕਪੂਰਥਲੇ, ਮੈਨੂੰ ਰੇਹੜੀ ਲੱਭਣੀ ਪੈਣੀ ਆ ਜੋ ਇਹਦਾ ਨਾ ਅਸਰ ਆ ਬੋਡੀ 'ਤੇ ਕਿਸੇ ਚੀਜ਼ ਦਾ ਨਹੀਂ। ਸੋ ਆ ਬਾਈ ਦੋ ਪਲੇਟਾਂ ਪੂਰੀਆਂ ਪਾੜ ਕੇ ਅਤੇ ਪਹੁੰਚ ਗਏ ਆਪਾਂ ਮੋਲ ਟਾਊਨ ਮਾਰਕੀਟ 'ਚ। ਸਭ ਤੋਂ ਪਹਿਲਾਂ ਆਪਾਂ ਜਾ ਰਹੇ ਹਾਂ ਐਡੀਡਾਸ ਓਰੀਜਨਲਸ, ਕੋਸ਼ਿਸ਼ ਰਹੂਗੀ ਕਿ ਉਹਨਾਂ ਤੋਂ ਪੁੱਛਦੇ ਹਾਂ ਯਾਰ ਆ ਕਿਉਂ ਨਹੀਂ ਪੇਮੈਂਟ ਹੋ ਰਹੀ, ਦੱਸੋ ਦੱਸੋ ਦੱਸੋ, ਟੈਲ ਟੈਲ ਟੈਲ। ਲੋ ਪਹੁੰਚ ਗਏ ਆਪਾਂ, ਗੱਲਾਂ ਕਰਦੇ ਕਰਦੇ ਪਹੁੰਚ ਗਏ। ਓ ਲੈ ਬਾਬਾ ਜੀ, ਆਪਾਂ ਸਟੇਟ ਨਹੀਂ, ਮੈਂ ਕਪੂਰਥਲੇ ਵਾਲੇ ਗਿਆ ਸੀਗਾ ਪਹਿਲਾਂ। ਮੋਬਾਈਲ ਨੰਬਰ ਫਿਲ ਕਰੋ ਉੱਥੇ ਆਪਣਾ, ਆਈਏ ਮੋਬਾਈਲ ਨੰਬਰ। ਹਾਂ ਇਹੀ ਆ, ਕੁਛ ਹੋਰ ਮਿਸ ਆ, ਸਿਟੀ ਪਾਓ, ਸਿਟੀ ਕਪੂਰਥਲਾ। ਮੈਂ ਕਪੂਰਥਲੇ ਵਾਲੇ ਗਿਆ ਵੀ ਸ਼ੋਰੂਮ। ਅੱਛਾ, ਮੈਨੂੰ ਇਹ ਸੀ, ਮੈਂ ਕਿਹਾ ਤੁਸੀਂ ਯੂਜ਼ ਕਰਦੇ ਹੋਊਗੇ ਇਹ ਵਾਲੀ ਐਪ, ਅਤੇ ਮੈਂ ਤਾਂਹੀਓ ਮੈਂ ਕਿਹਾ ਵੀ ਨਹੀਂ ਹੋ ਜਾਣਾ ਜੀ ਉਹਦੇ ਕਰਕੇ ਕੇ ਲਿਆਉਂਦਾ ਸ਼ੋ। ਓਕੇ ਮੈਨੂੰ ਨਹੀਂ ਪਤਾ ਸੀ। ਅਤੇ ਬਾਬਾ ਜੀ ਮੈਂ, ਚਲੋ ਜੇ ਆਹ ਚੀਜ਼ਾਂ ਔਡਰ ਹੋ ਜਾਂਦੀ ਆ ਤਾਂ ਆਪਣਾ ਦੋ ਘੰਟੇ ਦਾ ਟਾਈਮ ਜਿਹੜਾ ਇਨਵੈਸਟ ਕੀਤਾ ਬਚਾਅ ਹੋ ਜਾਊਗਾ। ਅਤੇ ਆਹ ਆਪਣੇ ਆ ਗਿਆ ਸ਼ੂ 12 ਨੰਬਰ ਜਿਹੜੇ ਆਏ ਹੁੰਦੇ, ਇਹਨਾਂ ਤੋਂ ਦਿਖਾ ਦਿੰਦੇ ਆਪਾਂ ਨੂੰ। ਆਜੂ ਹੁਣ ਨਫੇ ਨਹੀਂ ਆਇਆ, ਕੁਛ ਨਾ ਕੁਛ ਮਿਸ ਹੁੰਦਾ ਪਿਆ। ਪੇਮੈਂਟ 'ਤੇ ਵੀ ਉਹੀ ਆਉਣਾ ਹੋਣਾ ਨਾ, ਕੋਈ ਨਾ ਚਲੋ ਆਪਾਂ ਇਹ ਦੇਖਦੇ ਹਾਂ। ਆਹ ਤਾਂ ਨਹੀਂ, ਨਾ ਮੈਂ ਤਾਂ ਸਾਈਡ 'ਤੇ ਕਰਦੇ ਯਾਰ। ਇਹਨਾਂ 'ਚ ਆਫ 'ਤੇ ਵੀ ਆ ਕੋਈ, ਇਹ ਫਰੈਸ਼ 'ਚ ਹੀ ਆ, ਉਹ ਵੀ ਨਹੀਂ ਸਾਂਬਾ ਤਾਂ ਨਹੀਂ। ਆਹ ਥੋੜ੍ਹੇ ਠੀਕ ਲੱਗੇ, ਇਹ ਪਾ ਕੇ ਦੇਖ ਦਿੰਦੇ ਹਾਂ। ਲਓ ਬਾਬਾ ਜੀ ਆਹ ਲੈ ਲਿਆ, ਅਤੇ ਸਭ ਤੋਂ ਵੱਡੀ ਗੱਲ ਹੋਈ ਕਿ ਮੇਰਾ 80% ਵਾਲਾ ਟਾਰਗੇਟ ਪੂਰਾ ਹੋ ਗਿਆ। ਮੈਂ ਕੱਲ੍ਹ ਵੀ ਆਉਣਾ ਚਾਹੁੰਦਾ ਸੀ, ਮੈਂ ਕੱਲ੍ਹ ਐਡੀਡਾਸ ਦੇ ਵਿੱਚ ਸਪੈਸ਼ਲ ਕਪੂਰਥਲੇ ਵਾਲੇ ਵੀ ਇਸੇ ਕਰਕੇ ਗਿਆ ਕਿ ਯਾਰ ਉਹ ਵਾਲਾ ਸਕਸੈਸਫੁੱਲ ਹੋ ਜਾਵੇ, ਪਰ ਉਹਨਾਂ ਨੂੰ ਪਤਾ ਨਹੀਂ ਲੱਗਾ ਕਿੱਦਾਂ ਹੋਣਾ ਕਿੱਦਾਂ ਨਹੀਂ। ਉਹਨਾਂ ਨੇ ਕਦੇ ਮੰਗਾਇਆ ਮੰਗਵਾਇਆ ਨਹੀਂ, ਮੈਨੂੰ ਇੱਥੋਂ ਹੀ ਉਮੀਦ ਸੀਗੀ ਜੇ ਹੋਊਗਾ ਤਾਂ ਰੀਜਨਲਸ ਵਾਲਿਆਂ ਤੋਂ ਹੀ ਹੋਊਗਾ, ਅਤੇ ਹੋ ਗਿਆ 80% ਦਾ। ਚਲੋ ਉੱਤੋਂ ਸਭ ਤੋਂ ਵੱਡੀ ਗੱਲ ਇਹ, ਜਿਹੜੇ ਆਰਟੀਕਲ ਮੈਂ ਪਸੰਦ ਕੀਤੇ ਉਹ ਅਵੇਲੇਬਲ ਵੀ ਸੀਗੇ, ਅਤੇ ਉਹ ਅਵੇਲੇਬਲ ਵੀ ਸੀਗੇ, ਸਭ ਤੋਂ ਵੱਡੀ ਗੱਲ ਇਹ ਸੀ। ਅਤੇ ਆਪਣਾ ਔਡਰ ਸਕਸੈਸਫੁੱਲ ਹੋ ਗਿਆ, ਅਤੇ ਇੱਥੋਂ ਆਪਾਂ ਨੂੰ ਇੱਕ ਲੋਅਰ ਚਾਰਜ ਦਾ ਮਿਲ ਗਿਆ, ਸੋ ਫਾਇਦਾ ਹੋ ਗਿਆ ਹੁਣ ਦਾ। ਅਤੇ ਹੁਣ ਉਹ ਪਰਲੇ ਐਡੀਡਾਸ ਬੰਦ ਹੋ ਗਿਆ, ਉੱਥੇ ਯਾਰ ਆਰਟੀਕਲ ਬਹੁਤ ਹੁੰਦੇ ਸੀਗੇ, ਉਹ ਬੰਦ ਹੀ ਹੋ ਗਿਆ। ਉਹਨਾਂ ਦੇ ਬਹੁਤ ਜ਼ਿਆਦਾ ਆਰਟੀਕਲ ਹੁੰਦੇ ਸੀ, ਉਹ ਬੰਦ ਹੀ ਹੋ ਗਿਆ। ਦੇਖਦੇ ਹਾਂ ਫਿਰ ਸਿੱਧਾ ਚੱਲਦੀ ਏਜੰਸੀ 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 ਏਜੰਸੀ। ਬੇਚਾਰਾ ਸਾਹਿਬ ਸੂਰਤ ਸਰਦਾਰ ਖੜਾ ਸੀ, ਪੈਨ ਵੇਚਦਾ, ਮੈਂ ਕਿਹਾ ਚਲੋ ਸੇਵਾ ਕਰ ਦਈਏ ਯਾਰ। ਕੀ ਹੋਇਆ ਬਾਬਾ ਜੀ, ਠੀਕ ਨਹੀਂ? ਆ ਲਓ ਆ ਰੱਖ ਲਓ, ਨਹੀਂ ਕੋਈ ਨਹੀਂ ਕੋਈ ਨਹੀਂ, ਪੈਨ ਕੋਈ ਨਹੀਂ ਰੱਖ ਲਓ ਜੀ। ਹੱਥ ਹੈ ਨਹੀਂ ਸੀ ਵਿਚਾਰੇ ਦਾ, ਚਲੋ ਕਿਸੇ ਦੀ ਮਜਬੂਰੀ ਹੁੰਦੀ ਇੱਦਾਂ ਖੜਨਾ ਵਿੱਚ ਵਿਚਾਲੇ ਰੋਡ ਦੇ, ਵਿਚਾਰਾ ਖੋਹਾਂ ਖੁਸ਼ੀ ਲਈ ਖੜਦਾ ਜੀ। ਸ਼ੁਕਰ ਕਰਿਆ ਕਰੂ ਪਰਮਾਤਮਾ ਦਾ ਯਾਰ, ਰੂਹ ਕੰਬਿਆਂ ਦੀ ਦੇਖ ਕੇ। ਵਾਹਿਗੁਰੂ ਹਰੇਕ ਨੂੰ ਚੈਨ ਸਮਤ ਸਾਰਾ ਕੁਛ ਦੇਵੇ, ਇੰਨਾ ਕੁ ਦੇ ਦੇਵੇ ਕਿ ਵਿਚਾਰਾ ਘਰੇ ਬਹਿ ਕੇ ਖਾਣ ਯੋਗਾ ਹੋ ਜਾਵੇ ਯਾਰ। ਆਹ ਨਾ ਪਤਾ ਨਹੀਂ ਸਾਰੇ ਸੁੱਖ ਦੁੱਖ ਇੱਥੇ ਹੀ ਆ ਦੁਨੀਆਂ ਦੇ, ਬਹੁਤ ਔਖਾ ਹੁੰਦਾ ਯਾਰ ਇੱਦਾਂ ਦੇਖ ਕੇ ਨਾ। ਖਾਂਦੇ ਹੁੰਦੇ ਹਾਂ ਨਾ ਜਦੋਂ ਕਦੇ ਵੀ,
ਇੱਦਾਂ ਦੇਖਦੇ ਹੁੰਦੇ ਹਾਂ ਜਦੋਂ ਕਿਸੇ ਵੀ ਬੰਦੇ ਨੂੰ ਆਪਣੀ ਫੈਮਿਲੀ ਦਾ ਬੰਦਾ ਇੱਦਾਂ ਕਿਤੇ ਵੀ ਖੜਾ ਸੋਚ ਇਹ ਨਾ ਸੋਚਿਆ ਕਰੋ ਯਾਰ ਇੱਦਾਂ ਜੇ ਮੈਂ ਖੜਾ ਹੋਵਾਂ ਆਪਾਂ ਤਾਂ ਨਾ ਜਦੋਂ ਬੰਦਾ ਸੋਲੂ ਦਾ ਖੜ ਜਾਵਾਂਗੇ ਏਡੀ ਕਿਹੜੀ ਗੱਲ ਇਹ ਸੋਚਿਆ ਕਰੋ ਯਾਰ ਜੇ ਜਿਹਨੂੰ ਤੁਸੀਂ ਸਭ ਤੋਂ ਜ਼ਿਆਦਾ ਪਿਆਰ ਕਰਦੇ ਹੋ ਉਹ ਇੱਥੇ ਖੜਾ ਹੋਵੇ ਰੂਹ ਕੰਬੂ ਸੋ ਸ਼ੁਕਰ ਕਰਿਆ ਕਰੋ ਪਰਮਾਤਮਾ ਦਾ ਕਿ ਤੁਹਾਨੂੰ ਸਾਰਾ ਕੁਛ ਮਿਲਿਆ ਆ ਰੋਟੀ ਮਿਲਦੀ ਸਾਰਾ ਕੁਛ ਮਿਲਦਾ ਗੱਡੀਆਂ 'ਚ ਬੈਠਦੇ ਹਾਂ ਮੋਟਰਸਾਈਕਲ ਵੀ ਹੈਗਾ ਸਾਈਕਲ ਵੀ ਹੈਗਾ ਜੇ ਤੁਹਾਡੇ ਕੋਲ ਤੁਸੀਂ ਘਰ ਬਹਿ ਕੇ ਰੋਟੀ ਖਾ ਰਹੇ ਹੋ ਨਾ ਤੁਸੀਂ ਸਭ ਤੋਂ ਅਮੀਰ ਬੰਦੇ ਆ ਸਭ ਤੋਂ ਅਮੀਰ ਹਮੇਸ਼ਾ ਉੱਤੇ ਨੂੰ ਦੇਖੀ ਜਾਓਗੇ ਤਾਂ ਕੋਈ ਅੰਤ ਨਹੀਂ ਕੋਈ ਅੰਤ ਹੀ ਨਹੀਂ ਆ ਥੱਲੇ ਨੂੰ ਦੇਖੋਗੇ ਨਾ ਉੱਥੇ ਬਹੁਤ ਸਕੂਨ ਆ ਬਹੁਤ ਸਕੂਨ ਲਿਆ ਕਰੋ ਪਰਮਾਤਮਾ ਦਾ ਸ਼ੁਕਰੀਆ ਕਰਿਆ ਕਰਿਓ ਅਤੇ ਮੈਂ ਤਾਂ ਯਾਰ ਤੁਹਾਨੂੰ ਪਤਾ ਹੈ ਹੀ ਇੱਦਾਂ ਦਾ ਆ ਨਾ ਕਿ ਮੈਥੋਂ ਦੇਖ ਨਹੀਂ ਹੁੰਦਾ ਕੋਈ ਹੈ ਹੀ ਆਪਾਂ ਇੱਦਾਂ ਦੇ ਚਲੋ ਸ਼ੁਕਰ ਕਰਦਾ ਕਿ ਪਰਮਾਤਮਾ ਨੇ ਮੈਨੂੰ ਉਹ ਬਣਾਇਆ ਕਿ ਮੈਂ ਜਿਹੜਾ ਕੋਈ ਡਿੱਗਦਾ ਹੋਵੇ ਆਪਾਂ ਉਹਨੂੰ ਫੜ ਕੇ ਉਠਾਉਣ ਵਾਲੇ ਹਾਂ ਨਾ ਕਿ ਜਿਹੜਾ ਸਕਸੈਸਫੁੱਲ ਹੋਵੇ ਉਹਨੂੰ ਗਰਾਉਣ ਵਾਲੇ ਹਾਂ ਸੋ ਇਹ ਵੀ ਬਹੁਤ ਵੱਡਾ ਫੈਕਟਰ ਹੁੰਦਾ ਆ ਇੱਦਾਂ ਦਾ ਵੀ ਕੋਈ ਕੋਈ ਇਨਸਾਨ ਹੁੰਦਾ ਅਤੇ ਜਿਹੜੇ ਇੱਦਾਂ ਦੇ ਇਨਸਾਨ ਆ ਸ਼ੁਕਰੀਆ ਕਰਿਆ ਕਰੋ ਕਿ ਤੁਹਾਨੂੰ ਇੱਦਾਂ ਦਾ ਇਨਸਾਨ ਬਣਾਇਆ ਪਰਮਾਤਮਾ ਨੇ ਨਹੀਂ ਤਾਂ ਬੜੇ ਗੰਦੇ ਦਿਲ ਆ ਲੋਕਾਂ ਦੇ ਏਡੇ ਗੰਦੇ ਦਿਲ ਆ ਕਹਿਣ ਦੀ ਗੱਲ ਨਹੀਂ ਕੋਈ ਅੰਤ ਹੀ ਨਹੀਂ ਆ ਦੁਨੀਆਂ ਦਾ ਹੈ ਨਾ ਇੰਨੀ ਨਫ਼ਰਤ ਏਡੀ ਜ਼ਹਿਰ ਭਰੀ ਹੋਈ ਦਿਲਾਂ 'ਚ ਕਹਿ ਹੀ ਨਹੀਂ ਸਕਦੇ ਕੁਛ ਹੈ ਨਾ